हाँ जी, किदा कह तो सारे, आई होप कि तुसी सारे जने बहुत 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 वधिया होवोंगे। ते कमेंट करके जरूर दसो की हाल चाल ने थोड़े सारियां दे। ते मैं बहुत कोशिश करदी हां कि मैं पंजाबी विच गल करां, बट बहुत ज्यादा मुश्किल है क्योंकि तुहानू सारिआं नूं पता है कि मैनू पंजाबी लैंग्वेज किन्नी पसंद है। जो लोग मेरे नाल पहलां तों जुड़े आ उहनां नूं पता हैगा, लेकिन नहीं वैसे नहीं भूली जाएगी। सो कोशिश मैंने काफी करी, लेकिन नहीं, कैमरे के सामने थोड़ी सी प्रॉब्लम आती है पंजाबी लैंग्वेज में बात करने में, क्योंकि अगर मैं पहाड़ी में बात करूंगी तो वो आप लोगों को समझ नहीं आएगी कई लोगों को। सो हिंदी जो है सभी को समझ आती है, लेकिन हिंदी बोल बोल के मैं काफी ज्यादा बोर हो चुकी हूँ। तो नेक्स्ट टाइम मैं जरूर पंजाबी लैंग्वेज में बात करूंगी। सो अब बात करते हैं आज की वीडियो के बारे में। सो आज की वीडियो होने वाली है, लाइव शो है किसका, गीता दी मशीन करण औजला का, जो कि इसकी दो तीन लाइंस बहुत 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 फेमस हुई थी। एक शो हुआ था सिद्धू मूसेवाले का इटली में। सो उन्होंने चिट्टा कुर्ता गाने पे काफी कमेंट्स उठाए थे, काफी ज्यादा रिप्लाई दिए थे करण औजला को। देन ये रिप्लाई करण औजला का है सिद्धू मूसेवाले को। तो मैंने अभी थोड़ी देर पहले कल वीडियो बनाई थी उस इटली शो की, तो मुझे काफी सारे कमेंट्स आए थे कि आप प्लीज इसका रिप्लाई दिया है करण औजला ने, तो आप उस पर वीडियो बनाओ। तो मैं वो वीडियो लेके आई हूँ। तो अभी हम पहले एंजॉय कर लेते हैं, बाकी बातें हम करते हैं बाद में। सो लेट्स प्ले द वीडियो। इतना सुंदर ही बहुत है, बातें सुनिया देखू पर सानू लोड़ नहीं। हाँ सानू लोड़ नहीं, पर कई वारी ना लोड़ पै जांदी है। जो पानी सर तो लंघ जाए तो कुछ ना कुछ तो कहना ही पैंदा भाई जी। बिल्कुल, मेरे मापिया ने भी मैनू यही नहीं सिखाया भी चुप करके सुनी जा। हाँ। मेरे मापे ने मैनू यही सिखाया भी जे कोई हंकारूगा तू उन्हें सुधारेगा, ठीक है ना। अगे मैं कदे नहीं कहता हूं अज आपके अपने फोन कटो, अज मैं थोनू सुना, ठीक है ना। अज मैं सुनाऊंगा, अज तुसी सुनोगे तो वो भी सुनूंगा, कोई चक्कर नहीं। वो भी सुनूंगा, कोई चक्कर नहीं। आजो कहंदा सुनाओ। दिल तो लिखिया जे गलत होया कह दियो, जमा सही लिखिया, कोई चौड़बाजी नहीं कीती, सौं लगे रब दी। एह जे रिप्लाई ना मैं 40 लिख लूंगा, आउंदा आउंदा लिख लिया, कोई टाइम नहीं लगता। जे सुन सकदे आ तां सुना भी सकदे आ डार्लिंग, कोई चक्कर नहीं। ਕਹਿੰਦਾ ਧਿਆਨ ਨਾਲ ਸੁਣਿਓ ਹਨਾ, ਫੇਰ ਰੋਲਾ ਪਾਇਓ। ਕਹਿੰਦਾ ਓਕੇ, ਕਹਿੰਦਾ ਯਾਰ ਤੂੰ ਆਪਣੀ ਦੁਨੀਆ ਚ ਆਪ ਹੀ ਘੈਂਟ ਬਣੀ ਜਾਂਦਾ। ਤੂੰ ਆਪਣੀ ਦੁਨੀਆ ਚ ਆਪ ਹੀ ਘੈਂਟ ਬਣੀ ਜਾਂਦਾ, ਆਪਣੀ ਹਿੱਕ ਨੂੰ ਆਪ ਹੀ ਥਾਪੜ ਕੇ ਆਪ ਹੀ ਤਣੀ ਜਾਂਦਾ। ਕਹਿੰਦਾ ਤੂੰ ਹੀ ਆ ਸਾਰਾ ਕੁਛ, ਉਹ ਤੂੰ ਹੀ ਆ ਸਾਰਾ ਕੁਛ, ਗੁੰਡਾ ਵੀ ਬਦਮਾਸ਼ ਵੀ ਸਟਾਰ ਵੀ ਕਲਾਕਾਰ ਵੀ, ਬਾਲਾ ਘੈਂਟ ਆ ਨਾ ਤੂੰ, ਬਾਲਾ ਘੈਂਟ ਕਹੋਣਾ ਤੂੰ, ਫਿਰ ਗੈਬ ਕਿਉਂ ਹੋ ਜਾਂਦਾ ਜਦੋਂ ਕੋਈ ਪਿੰਡ ਆਉਂਦਾ ਗਾਦੀਆਂ ਕੱਢਣ, ਗੀਤਾਂ ਚ ਤਾਂ ਦੂਰੇ ਕਰ ਦਿੰਦਾ। ਉਹ ਗੈਬ ਕਿਉਂ ਹੋ ਜਾਂਦਾ ਜਦੋਂ ਕੋਈ ਪਿੰਡ ਆਉਂਦਾ ਗਾਦੀਆਂ ਕੱਢਣ, ਗੀਤਾਂ ਚ ਤਾਂ ਦੂਰੇ ਕਰ ਦਿੰਦਾ। ਓਏ ਪਾਗਲਾ ਆਪ ਪੰਗੇ ਪਾ ਕੇ ਆਪਣੀ ਵਿਚਾਰੀ ਭੋਲੀ ਮਾਂ ਨੂੰ ਮੀਡੀਆ ਦੇ ਕਿਉਂ ਮੂਹਰੇ ਕਰ ਦਿੰਦਾ। ਕਹਿੰਦਾ ਜਿਵੇਂ ਤੇਰਾ ਚੱਲਦਾ ਚਲਾਈ ਜਾ, ਜਿਵੇਂ ਤੇਰਾ ਚੱਲਦਾ ਚਲਾਈ ਜਾ, ਐਵੇਂ ਹਰੇਕ ਨਾਲ ਨਾ ਸਿੰਘ ਫਸਾਈ ਜਾ, ਕਰਕੇ ਇੰਜੀਨੀਅਰਿੰਗ ਇਹ ਨਾ ਸੋਚੀ ਬਦਮਾਸ਼ੀ ਦੀ ਡਿਗਰੀ ਆ ਗਈ, ਉਹ ਤਾਂ ਬਹੁਤ ਦੂਰ ਖੜੀ ਹੈ। ਤਾਂ ਹੀ ਹਰੇਕ ਜਗ੍ਹਾ ਜਾ ਕੇ ਮੈਨੂੰ ਨਿੰਦੀ ਜਾਣਾ, ਕਿਉਂਕਿ ਮਿਰਚ ਤਾਂ ਤੇਰੇ ਲੜੀ ਹੈ, ਮਿਰਚ ਤਾਂ ਤੇਰੇ ਲੜੀ ਆ। ਕਹਿੰਦਾ ਮੈਂ ਇੱਥੇ ਮੈਂ ਬੋਲਣ ਅੱਜ ਕਿਸੇ ਕਾਰਨ ਕਰਕੇ ਆਇਆ, ਇਹ ਨਾ ਸੋਚੀ ਹਾਰਨ ਕਰਕੇ ਆਇਆ, ਇਹ ਵੀ ਨਾ ਸੋਚੀ ਤੈਨੂੰ ਮਾਰਨ ਕਰਕੇ ਆਇਆ, ਮੈਂ ਤਾਂ ਤੈਨੂੰ ਸੁਧਾਰਨ ਕਰਕੇ ਆਇਆ। ਪੁੱਤ ਓਨਾ ਟਾਈਮ ਸੁਧਾਰੂਗਾ ਜਿੰਨਾ ਟਾਈਮ ਤੂੰ ਹੰਕਾਰੇਗਾ, ਓਨਾ ਟਾਈਮ ਸੁਧਾਰੂਗਾ ਜਿੰਨਾ ਟਾਈਮ ਤੂੰ ਹੰਕਾਰੇਗਾ। ਤੈਨੂੰ ਦੱਸਦਾ ਰਹੂ ਧਰਤੀ ਕਿੱਥੇ ਆ, ਤੇਰੇ ਯਾਰੀ ਵਾਲੇ ਰੈਕਡ ਵੀ ਸਾਨੂੰ ਸਾਰੇ ਪਤਾ, ਤੂੰ ਨਿਭਾਈ ਕਿੱਥੇ ਆ ਤੇ ਵਰਤੀ ਕਿੱਥੇ ਆ, ਠੀਕ ਹੈ ਨਾ। ਉਹ ਕੋਈ ਨਾ ਕੋਈ ਸਿੱਧਾ ਕਰ ਜੂ, ਐਵੇਂ ਹਰੇਕ ਨਾਲ ਨਾ ਲੜਿਆ ਕਰ, ਕੋਈ ਨਾ ਕੋਈ ਸਿੱਧਾ ਕਰ ਜੂ, ਐਵੇਂ ਹਰੇਕ ਨਾਲ ਨਾ ਲੜਿਆ ਕਰ, ਆਪਦੇ ਆਪ ਨੂੰ ਹੀ ਬਾਹਲਾ ਸਿਆਣਾ ਲੱਗਦਾ ਨਾ ਤੂੰ, ਉਹ ਸਿਆਣਿਆ ਦਾਰੂ ਪੀ ਕੇ ਸਟੇਜਾਂ ਤੇ ਨਾ ਚੜਿਆ ਕਰ। ਹੰਕਾਰ 2 ਮਿੰਟ ਚ ਚੜਾਈ ਨੂੰ ਖਤਮ ਕਰ ਦਿੰਦਾ, ਆ ਕੱਦਾਂ ਕਾਠਾਂ ਤੇ ਬਹੁਤ ਮਾਣ ਹੈ ਨਾ ਲੋਕਾਂ ਨੂੰ। ਕਹਿੰਦਾ ਹੰਕਾਰ 2 ਮਿੰਟ ਚ ਚੜਾਈ ਨੂੰ ਖਤਮ ਕਰ ਦਿੰਦਾ, ਕਦੇ ਕੱਦ ਤੇ ਹੰਕਾਰ ਤੇ ਕਦੇ ਚੜਾਈ ਤੇ। ਕਹਿੰਦਾ ਪੁੱਤ 2.5 ਫੁੱਟ ਵਾਲੇ ਨਾ ਸਿਰ ਖੋਲ ਜਾਂਦੇ ਆ ਜਦੋਂ ਆ ਜਾਂਦੇ ਆਈ ਤੇ। ਹਾਂ ਇਹ ਕਹਾ ਤਾ ਨਾ, ਉਹ ਤੈਨੂੰ ਯਾਦ ਹੀ ਹੋਣਾ
ਤੈਨੂੰ ਯਾਦ ਹੀ ਹੋਣਾ ਜਦੋਂ ਤੈਨੂੰ ਲੋੜ ਸੀ ਉਦੋਂ ਬਾਹਰ ਲੈ ਕੇ ਯਾਰ ਖੜਾ ਸੀ ਪੁੱਤ ਤੈਨੂੰ ਜਦੋਂ ਸਾਡੇ ਤੱਕ ਕੰਮ ਸੀ ਨਾ ਕੈਨੇਡਾ ਸਟੂਡੀਓ ਦੇ ਬਾਹਰ ਖੜਾ ਸੀ ਠੀਕ ਹੈ ਨਾ ਜਿਹੜੇ ਲੱਛੜ ਤੂੰ ਕਰਦਾ ਉਹ ਆਹੀ ਕੁੰਡਾ ਕਰਾਉਂਦੇ ਆ ਤੇਰੇ ਇਸ ਦਾ ਦਮ ਮੈਨੂੰ ਪਤਾ ਹੀ ਆ ਕਿੰਨਾ ਤੇਰੇ ਨਾਲ ਦੇ ਉਂਗਲੀਆਂ ਲਾਉਂਦੇ ਆ ਜਿਹੜੇ ਸਾਰੇ ਕਲਾਕਾਰ ਕਹਿੰਦੇ ਸੀ ਨਾ ਵੀ ਕਲਾਕਾਰ ਆਏ ਉਹ ਯਾਰ ਵਿਹਲੇ ਥੋੜੀ ਆ ਜਿਹੜੇ ਸਾਰੇ ਕਲਾਕਾਰ ਤੂੰ ਕਹਿੰਦਾ ਤੈਨੂੰ ਹੇਟ ਕਰਦੇ ਆ ਉਹ ਪਤੰਦਰਾ ਉਹ ਵਿਹਲੇ ਥੋੜੀ ਆ ਜੇ ਤੂੰ ਆਪਣੇ ਆਪ ਚ ਉਸਤਾਦ ਆ ਤਾਂ ਉਹ ਤੇਰੇ ਚੇਲੇ ਥੋੜੀ ਆ ਹੱਥ ਤੇ ਬੰਦੂਕ ਬਣਾ ਕੇ ਨੀ ਰੱਖੀ ਦੀ ਹੱਥ ਤੇ ਬੰਦੂਕ ਬਣਾ ਕੇ ਨੀ ਰੱਖੀ ਦੀ ਉਹ ਨੀ ਬੰਦੇ ਮਾਰਦੀ ਤੂੰ ਪਿੱਛੇ ਜੇ ਕਹਿੰਦਾ ਸੀ ਨਾ ਮੈਨੂੰ ਮਾਰੇਗਾ ਉਹ ਬਾਬਾ ਨਾਨਕ ਰਾਖੀ ਕਰੂ ਯਾਰ ਦੀ ਜਿਵੇਂ ਮੈਂ ਲੜਿਆ ਜਿਵੇਂ ਮੈਂ ਲੜਿਆ ਕਿਤੇ ਕਿਸਮਤ ਦੇ ਨਾਲ ਤੂੰ ਵੀ ਲੜ ਜਾਂਦਾ ਉਹ ਮੈਨੂੰ ਸੌਂ ਲੱਗੇ ਜੇ ਤੂੰ ਮੇਰੀ ਜਗ੍ਹਾ ਹੁੰਦਾ ਨਾ ਤਕਲੀਫ ਨਾਲ ਨੱਕ ਡਬੋ ਕੇ ਮਰ ਜਾਂਦਾ ਚੱਲ ਤੂੰ ਜੋ ਵੀ ਮੇਰੇ ਯਾਰਾ ਬੋਲਿਆ ਕੋਈ ਚੱਕਰ ਨੀ ਤੂੰ ਜੋ ਵੀ ਮੇਰੇ ਯਾਰਾ ਬੋਲਿਆ ਤੂੰ ਨੀ ਤੇਰਾ ਸਾੜਾ ਬੋਲਿਆ ਬੰਦਾ ਮੈਂ ਚਾਹੇ ਜਿੱਦਾਂ ਦਾ ਵੀ ਆ ਕਰ ਕਦੇ ਚਾਚੇ ਮਾਮਿਆਂ ਨੂੰ ਨੀ ਮਾੜਾ ਬੋਲਿਆ ਕੰਨ ਖੋਲ ਕੇ ਅੱਖਾਂ ਤੇ ਕੰਨ ਖੋਲ ਕੇ ਆਪਦੀ ਦੁਨੀਆਂ ਚੋਂ ਬਾਹਰ ਨਿਕਲ ਕੇ ਦੇਖ ਬਗਾਨੇ ਵੱਜਣ ਦਿੰਦੇ ਚੀਕ ਨੀ ਪੁੱਤ ਘਰੋਂ ਬਾਹਰ ਨਿਕਲ ਕੇ ਦੇਖ ਮਾਹੌਲ ਠੀਕ ਨੀ ਮਾਹੌਲ ਠੀਕ ਨੀ ਮਾਹੌਲ ਠੀਕ ਨੀ ਵੀਰਿਆ ਮੈਨੂੰ ਕੋਈ ਲੋੜ ਨਹੀਂ ਸੀ ਇੱਥੇ ਆਹ ਕੁਛ ਕਹਿਣ ਦੀ ਕੋਈ ਚੱਕਰ ਨਹੀਂ ਮੇਰੇ ਮਾਪਿਆਂ ਨੇ ਪਰ ਮੈਨੂੰ ਇਹ ਸਿਖਾਇਆ ਵੀ ਪੁੱਤ ਜੇ ਕੋਈ ਵਾਲਾ ਉੱਡੂ ਨਾ ਨੋ ਪ੍ਰੋਬਲਮ ਐਂ ਫੜ ਕੇ ਐਂ ਲਾ ਦੇ ਆ ਜੋ ਕੋਈ ਅਗਲਾ ਗਾਣਾ ਸਾਨੂੰ ਲੋੜ ਨਹੀਂ ਸੁਣਾ ਤਾਂ ਸਕਦੇ ਹਾਂ ਲੋੜ ਨਹੀਂ ਦੁਨੀਆਦਾਰੀ ਪੈਸੇ ਮਾਰੀ ਕਰਦੀ ਰਹਿੰਦੀ ਇੱਕ ਟੱਪਿਆ ਸਭ ਪਤਾ ਕੀ ਰੋ ਗਿਆ ਕੀ ਰਹਿੰਦਿਆ ਦੁਨੀਆਦਾਰੀ ਪੈਸੇ ਮਾਰੀ ਕਰਦੀ ਰਹਿੰਦੀ ਫਾਈਟਿਆ ਇੱਕ ਟੱਪਿਆ ਸਭ ਪਤਾ ਕੀ ਰੋ ਗਿਆ ਕੀ ਰਹਿੰਦਿਆ ਸਟਰਗਲ ਕੀਤਾ ਏ ਹਵਾ ਨਹੀਂ ਕੀਤੀ ਕੋਕਣੀ ਕੀਤਾ ਸਟਰਗਲ ਕੀਤਾ ਏ ਹਵਾ ਨਹੀਂ ਕੀਤੀ ਕੋਕਣੀ ਕੀਤਾ ਸੁਪਨੇ ਆ ਵੱਡੇ ਜੀ ਨਾ ਪਿੱਛੇ ਘਰ ਛੱਡੇ ਕਿਸੇ ਹੋਰ ਨੂੰ ਹਰਾਉਣ ਵਾਲੀ ਲਾਈ ਦੌੜ ਨਹੀਂ ਹਰਾ ਤਾਂ ਸਕਦੇ ਆ ਸਾਨੂੰ ਲੋੜ ਨਹੀਂ ਉਹ ਸਭ ਕੁਝ ਕਰ ਤਾਂ ਸਕਦੇ ਆ ਸਾਨੂੰ ਲੋੜ ਨਹੀਂ ਸਾਨੂੰ ਲੋੜ ਨਹੀਂ ਸਭ ਕੁਝ ਕਰ ਤਾਂ ਸਕਦੇ ਆ ਸਾਨੂੰ ਲੋੜ ਨਹੀਂ ਸਭ ਕੁਝ ਕਰ ਤਾਂ ਸਕਦੇ ਆ ਸਾਨੂੰ ਲੋੜ ਨਹੀਂ ਸੋ ਯਹੀ ਤੱਕ ਥੀ ਵੀਡੀਓ ਆਈ ਥਿੰਕ ਸੋ ਜੀ ਹਾਂ ਯੇ ਹਮਨੇ ਰਿਪਲਾਈ ਸੁਣਾ ਸਿੱਧੂ ਮੂਸੇ ਵਾਲੇ ਕੇ ਲਿਏ ਕਰਨ ਔਜਲਾ ਕੇ ਮੂੰਹ ਸੇ ਔਰ ਸਿੱਧਾ ਡਾਇਰੈਕਟ ਰਿਪਲਾਈ ਉਹਨੇ ਬਿਨਾ ਡਰੇ ਬਿਨਾ ਕੁਛ ਵੋ ਕਰੇ ਸਿੱਧਾ ਸਾ ਰਿਪਲਾਈ ਦਿਆ ਹੈ ਸਿੱਧੂ ਮੂਸੇ ਵਾਲੇ ਕੋ ਸੋ ਉਹਨੇ ਕਾਫੀ ਕਹਾ ਥਾ ਪਿਛਲੇ ਇਸਮੇ ਜੋ ਮੈਨੇ ਵੀਡੀਓ ਬਣਾਈ ਥੀ ਸੋ ਮੈਨੇ ਨੋਟਿਸ ਕਰੀ ਇਹ ਬਾਤ ਤੁਮਨੇ ਕਹਾ ਥਾ ਕਿ ਮਤਲਬ 2.5 ਫੁੱਟ ਵਾਲੇ ਜੋ ਲੋਕ ਹੈ ਮੇਰੇ ਕੋ ਮਤਲਬ ਸੋਚਦੇ ਕਿ ਧੌਣ ਸੇ ਫੜ ਕੇ ਕੁਛ ਖਿੱਚ ਦਾਂਗੇ ਕੁਛ ਐਸੇ ਬੋਲਾ ਥਾ ਤੋ ਉਸਨੇ ਰਿਪਲਾਈ ਕਰ ਦਿਆ ਕਰਨ ਔਜਲਾ ਨੇ ਉਸ ਬਾਤ ਕਾ ਵੀ ਐਂਡ ਮਤਲਬ ਬਹੁਤ ਸਹੀ ਇਹ ਕਹਾ ਹੈ ਤੋ ਹਮ ਕਿਆ ਕਹਿ ਸਕਤੇ ਹਾਂ ਹਮ ਆਪਣੀ ਓਪੀਨੀਅਨ ਕੀ ਕੰਟਰੋਵਰਸੀਜ਼ ਹੈ ਆਜ ਨਹੀਂ ਤੋ ਕੱਲ ਯੇ ਦੋਨੋ ਸਾਥ ਮੇ ਜ਼ਰੂਰ ਹੋਗੇ ਕਿਉਂਕਿ ਮੇਰੇ ਕੋ ਤੋ ਮੈਂ ਓਨੈਸਟੀ ਕਹੂੰ ਮੇਰੇ ਕੋ ਦੋਨੋ ਕੇ ਦੋਨੋ ਪਸੰਦ ਹੈ ਕਿਉਂਕਿ ਦੋਨੋ ਕੇ ਲਿਰਿਕਸ ਦੋਨੋ ਕੀ ਮਿਹਨਤ ਹੈ ਲੇਕਿਨ ਮੈਂ ਫੈਨ ਕਰਨ ਔਜਲਾ ਕੀ ਹੀ ਹੂੰ ਆਪ ਮੇ ਸੇ ਸਭੀ ਕੋ ਪਤਾ ਹੋਗਾ ਕਿ ਮੈਂ ਉਹਨੇ ਕਿਤਨਾ ਜ਼ਿਆਦਾ ਪਸੰਦ ਕਰਤੀ ਹੂੰ ਔਰ ਮੈਂ ਮਤਲਬ ਕੋਸ਼ਿਸ਼ ਜ਼ਰੂਰ ਕਰੂੰਗੀ ਕਿ ਮੈਂ ਉਨਸੇ ਮਿਲੂੰ ਐਂਡ ਆਪਕੋ ਮੈਂ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰੂੰ ਔਰ ਮੇਰੇ ਕੋ ਤੋ ਰਿਪਲਾਈ ਸੁਣਨੇ ਮੈਂ ਕਾਫੀ ਮਜ਼ਾ ਆਇਆ ਚਾਹੇ ਜੋ ਵੀ ਹੋ ਇਨਕੇ ਆਪਸ ਮੇਂ ਲੜਾਈ ਹਮ ਤੋ ਸਿਰਫ ਥੋੜਾ ਥੋੜਾ ਇੰਜੋਏ ਕਰੇਂਗੇ ਕਿਉਂਕਿ ਕਾਫੀ ਟਾਈਮ ਕੇ ਬਾਅਦ ਫਿਰ ਇਹ ਸਾਥ ਮੇਂ ਦੋਨੋਂ ਹੋ ਹੀ ਜਾਏਂਗੇ ਸੋ ਐਸੀ ਛੋਟੀ ਮੋਟੀ ਬਾਤੋਂ ਕਾ ਕਿਆ ਕਹਿਣਾ ਬਾਕੀ ਆਪ ਬਤਾਓ ਕਿ ਆਪਕੋ ਰਿਪਲਾਈ ਕੈਸਾ ਲਗਾ ਐਂਡ ਓ ਕਰਨ ਔਜਲਾ ਐਰਮੀ ਸੋਰੀ ਆਰਮੀ ਔਰ ਸਿੱਧੂ ਮੂਸੇ ਵਾਲਾ ਆਰਮੀ ਮੁਝੇ
कमेंट कर दो कमेंट सेक्शन में। मैं चेक करूंगी कि किसकी फैन फॉलोइंग कितनी ज्यादा है। सो आप लोग करना मेरे को कमेंट। एंड इंस्टाग्राम का लिंक यार आपको मिल जाएगा डिस्क्रिप्शन बॉक्स में। फॉलो मुझे वहां जाके कर लो आप लोग, क्योंकि मैं वहां पे रील्स भी डालती रहती हूँ, तो आपको वो भी देखनी होगी, तो आप लोग जाके मुझे फॉलो कर सकते हो। फटाफट कर लो जाके वैसे। तो आज के लिए बस इतना ही, मिलते हैं अब नेक्स्ट वीडियो में। तब तक के लिए अपना ध्यान रखिए, बाय बाय।